अज मैं गुरबाणी पढ़ रहा सा ते गुरबाणी पढ़द्या पढ़द्या भगत प्रहलाद साहब का जिक्र मेरे सामने आया और ठीक वो गल भी मेरे सामने आई जिहड़ी गल बचपन तो लैके सुनते आ रहे हैं कि प्रहलाद थम नूं वेखदा है, तपे हुए लाल हुए थम नूं वेखदा है, जिहड़ा अग दे नाल तपाया गया उहदे उत्ते कीड़ी चल रही सी ते प्रहलाद ने घुट के जफा पा लिया ते प्रहलाद बच गया। एक कहानी मिथी वार्ता आपां बचपन तो लैके सुनते आए हैं। मेरे मन के अंदर उथल पुथल होनी शुरू हुई, विचार बनते रहे, विचार मिटते रहे, उधेड़ बुन चलता रहा। जो मैं नतीजे ते पहुंचा वो मैं गल तुहाडे सामने रखनी चाहुंदा। मैं गल प्रारंभ ये करदा भी जिहड़ा प्यार हुंदा है ना, प्यार शर्तां दा मुहताज नहीं हुंदा। जे प्यार शर्तां दा मुहताज है, प्यार दे अंदर शर्तां ने, तो इहदा मतलब अजे प्यार पक्का नहीं, अजे प्यार कच्चा है, अजे वो प्यार मंजिल तक लैके जाण वाला नहीं बनिया। प्यार विच कुरबान होना हुंदा है और वो भी बिना किसी शर्त दे कुरबान होना हुंदा है। प्यार कुरबानी मंगदा है और प्यार दे अंदर, प्रेम दे अंदर कुरबान होना है तो बिना किसी शर्त, बिना किसी गलबात दे कुरबान होना, इनू ही प्यार कहा जाता है। ये मैं गल कर चुका भी प्यार शर्तां दा मुहताज नहीं हुंदा। एक अक्सर कहावत चलती है भी प्रेम दे अंदर नेम नहीं हुंदा, आम कहावत चलती। प्रेम च कोई बहुती माण मर्यादा वाले भी ध्यान नहीं दिता जाता। हुण पिता दी दाढ़ी नूं कोई हाथ पावे तो कोई बर्दाश्त करेगा, पर जदों तुहाडा अपना पुत, जदों तुहाडा अपना पोतरा दोतरा तुहाडी छाती ते बह के, तुहाडी गोदी विच बह के, तुहाडी दाढ़ी दे वालां दे नाल खेड़दा है ते किधरे किधरे दाढ़ी दा वाल खिंचिया भी जांदा है, पर तुसीं बर्दाश्त करदे हो। पता क्यों करदे हो? क्योंकि तुहाडा अपना है, तुहाडा ब्लड है, तुहाडा खून है, तुहाडा उहदे नाल प्यार है। पर ठीक कोई दूजा बंदा इन्नी गल कह ही देवे ना, मैं तेरी दाढ़ी पुट देनी है, तो तुसीं बर्दाश्त नहीं करोगे। पर बच्चा दाढ़ी दे वाल खोह भी देंदा कदे कदे, ना चाहुंदिया छडाउंदिया छडाउंदिया उहदे हथ दे अंदर इक्का दुक्का वाल आ भी जांदे ने। प्यार है, तुसीं हस के बर्दाश्त कर लैंदे हो, गल नूं टाल देंदे हो। प्रेम दे अंदर बहुती माण मर्यादा नहीं हुंदी। प्रेम दे अंदर जिहड़े वडियाई वाले, सत्कार वाले राखवें लफज ने, ढुकवें लफज ने, वह भी पिछे रह जांदे ने। उहनां दी भी कदरों कीमत घट जांदी, उहनां दा भी कद बौणा हो जांदा है। प्रेम दे अंदर वो लफज भी डिग जाते हैं। तुसीं आप कहना ये आम जगत दे अंदर चलता है, पर प्रेम दे अंदर ते बाणी पढ़ के वेखो, तू तू दा ही जिक्र आया। प्रेम दे अंदर तू मैं ये सब बराबर हो गुजरदा। प्रेम दे अंदर इस गल दा फर्क रहिंदा ही नहीं कि मैं कौन हाँ ते अगला कौन है। प्रेम दे अंदर मैं तू हो निबड़दा है ते तू मैं हो निबड़दा है। जिन्हों सत्कारयोग भगत रविदास साहब जी ने भी इवें कहा है रब जी दे सामने कि तो ही मोही मोही तो ही अंतर कैसा। रब जी तेरा मेरा ते मेरा तेरा कोई फर्क है? लोग मन्नन लख वार मन्नन, पर भगत जी कहिंदे ने मैं नहीं मानता तेरा मेरा फर्क होवे। और ये कौन कह सकता है जिदे अंदर रब दे बारे 100% प्रेम है और वो प्रेम पक भी चुका है, ये गल वो कह सकता है। चलो मैं एक होर नुकता तुहाडे सामने रखदा। कदे तुसीं अपने घरवाली दे नाल, अपनियां धीआं दे नाल, बच्चियां दे नाल रिटन दे अंदर एग्रीमेंट कीता है कि पहलां रोटी मैं खावांगा बाद च तुसीं खाणी, पहलां मैं बवांगा फिर बाद विच तुसीं बहना है, कार दी सीट ते पहलां मैं बहांगा फिर तुसीं बहना है, या फलाने थां ते जाणा है अग्गे मैं लगांगा पिछे तुसीं लगना, कदे एग्रीमेंट होया है? ਇਹ ਗੱਲ ਵੱਖਰੀ ਹੈ। ਤੁਸੀਂ ਕਦੇ ਅੱਗੇ ਲੱਗ ਜਾਂਦੇ ਆ, ਕਦੇ ਪਿੱਛੇ ਹੋ ਜਾਂਦੇ ਆ, ਕਦੇ ਬੱਚਿਆਂ ਨੂੰ ਭੁੱਖ ਲੱਗੀ ਹੁੰਦੀ ਉਹ ਪਹਿਲਾਂ ਖਾ ਲੈਂਦੇ ਨੇ, ਕਦੇ ਤੁਸੀਂ ਪਹਿਲਾਂ ਖਾ ਲੈਂਦੇ ਹੋ, ਕਦੇ ਘਰਵਾਲੀ ਪਹਿਲਾਂ ਖਾ ਲੈਂਦੀ, ਕਦੇ ਘਰਵਾਲਾ ਪਹਿਲਾਂ ਖਾ ਲੈਂਦਾ। ਇਹ ਕੋਈ ਗੱਲ ਤਾਂ ਨਾ ਹੋਈ, ਮਤਲਬ ਮਸਲਾ ਤਾਂ ਭੁੱਖ ਦੇ ਨਾਲ ਹੈ। ਅਗਰ ਇਹ ਸ਼ਰਤ ਹੈ ਕਿ ਮੈਂ ਹੀ ਪਹਿਲਾਂ ਖਾਵਾਂ ਤਾਂ ਫਿਰ ਇਹ ਗੁਲਾਮੀ ਹੈ, ਫਿਰ ਇਹਦਾ ਨਾਮ ਪ੍ਰੇਮ ਨਹੀਂ ਹੈ। ਮਸਲਾ ਇਹ ਹੈ ਵੀ ਜਦੋਂ ਕਿਸੇ ਦੇ ਅੰਦਰ ਭੋਜਨ ਦੀ ਤਲਬ ਬਣਦੀ ਉਹਨੂੰ ਖਾ ਲੈਣਾ ਚਾਹੀਦਾ। ਘਰਵਾਲਾ ਰਾਤ ਦੇ 12 ਵਜੇ ਤੱਕ ਕੰਮ 'ਤੇ ਹੋਵੇ ਆਵੇ ਨਾ ਅਤੇ ਘਰਵਾਲੀ ਵਿਚਾਰੀ ਭੁੱਖ ਨਾਲ ਹੀ ਜੱਭ ਜਾਏ, ਨਹੀਂ ਐਸਾ ਮਤ ਸੋਚੋ।
कोई एग्रीमेंट नहीं है, क्योंकि घर वाली नाल भी प्रेम है, बच्चों नाल भी प्रेम है, जिथे कोई शर्त नहीं है, कोई एग्रीमेंट नहीं है। इस तों अगे चलीए, हुण मैं गल उत्थे लियाउणी चाहुंना जिहड़ी भगत प्रहलाद साहब दी मैं आरंभ दे अंदर कीती सी। जे रब जी आण के जिवें मिथी हुई वार्ता मिथिहासिक गल सुणदे आए, जे मिथी हुई गल दे मुताबक ਉਹ ਖੁਦਾਵੰਦ ਕਰੀਮ ਰੱਬ ਆਣ ਕੇ ਕੀੜੀ ਬਣ ਕੇ ਲਾਲ ਹੋਏ ਥੰਮ ਦੇ ਉੱਤੇ ਚੱਲਦਾ ਹੈ ਅਤੇ ਪ੍ਰਹਿਲਾਦ ਉਸ ਕੀੜੀ ਨੂੰ ਵੇਖਦਾ ਹੈ ਅਤੇ ਫਿਰ ਥੰਮਲੇ ਨੂੰ ਗਲਵਕੜੀ ਵਿੱਚ ਲੈਂਦਾ ਹੈ, ਅਤੇ ਇਹਦਾ ਮਤਲਬ ਪ੍ਰਹਿਲਾਦ ਦਾ ਪਿਆਰ ਅਜੇ ਕੱਚਾ ਸੀ, ਪਿਆਰ ਅਜੇ ਪੱਕਿਆ ਨਹੀਂ ਸੀ। ਇਹ ਨਹੀਂ ਹੈ, ਇਹ ਤਾਂ ਮੈਨੂੰ ਲੱਗਦਾ ਪ੍ਰਹਿਲਾਦ ਭਗਤ ਦੀ ਤੋਹੀਨ ਹੀ ਕੀਤੀ ਗਈ ਹੈ। ਕਹਾਣੀ ਕਰਨ ਵਾਲੇ ਬੰਦੇ ਨੇ ਅਤੇ ਉਸ ਤੋਂ ਬਾਅਦ ਸੁਣਾਉਣ ਵਾਲਿਆਂ ਅਤੇ ਸੁਣਨ ਵਾਲਿਆਂ ਸਾਰਿਆਂ ਨੇ ਭਗਤ ਜੀ ਦੀ ਤੋਹੀਨ ਕੀਤੀ ਹੈ। ਜਿੱਥੇ ਪ੍ਰੇਮ ਹੈ ਉੱਥੇ ਤਾਂ ਭੱਜ ਕੇ ਜੱਫੀ ਪਾ ਲੈਣੀ ਚਾਹੀਦੀ ਸੀ। ਚਲੋ ਮੈਂ ਅੱਗੇ ਗੱਲ ਕਰਦਾ ਹੁਣ। ਉੱਧਰ ਅੱਗ ਦੇ ਨਾਲ ਤਪਿਆ ਹੋਇਆ ਪ੍ਰਹਿਲਾਦ ਦਾ ਥੰਮ ਹੈ, ਜਿਹਨੂੰ ਵੇਖ ਕੇ ਕੀੜੀ ਚੱਲਦੀ ਵੇਖ ਕੇ ਭਗਤ ਜੀ ਨੇ ਜੱਫੀ ਪਾਈ ਮਿਥਿਹਾਸਿਕ ਗੱਲ ਦੇ ਮੁਤਾਬਕ। ਪਰ ਮੇਰਾ ਇੱਕ ਤਰਕ ਹੈ, ਗੁਰੂ ਅਰਜਨ ਸਾਹਿਬ ਦੀ ਤਵੀ ਦੇ ਉੱਤੇ ਕਿਹੜੀਆਂ ਕੀੜੀਆਂ ਚੱਲਦੀਆਂ ਸਨ? ਜਦੋਂ ਉਹ ਤਵੀ 'ਤੇ ਬੈਠੇ ਉਦੋਂ ਤਾਂ ਕੋਈ ਕੀੜੀ ਨਹੀਂ ਚੱਲਦੀ। ਪ੍ਰੇਮ ਹੈ, ਪ੍ਰੇਮ ਦੇ ਅੰਦਰ ਕੀੜੀਆਂ ਨਹੀਂ ਵੇਖੀਆਂ ਜਾਂਦੀਆਂ। ਪ੍ਰੇਮ ਦੇ ਅੰਦਰ ਉਹ ਹੀ ਨਜ਼ਰ 'ਚ ਹੁੰਦਾ ਹੈ ਜਿਹਦੇ ਨਾਲ ਪ੍ਰੇਮ ਹੁੰਦਾ ਹੈ। ਜਿਵੇਂ ਆਮ ਗੱਲ ਮਹਾਂਭਾਰਤ ਦੇ ਅੰਦਰ ਚੱਲਦੀ ਹੈ ਨਾ ਕਿ ਅਰਜਨ ਦੀ ਨਜ਼ਰ ਕੇਂਦਰਿਤ ਹੋ ਕੇ ਫੋਕਸ ਹੋ ਕੇ ਮੱਛੀ ਦੀ ਅੱਖ ਦੇ ਅੰਦਰ ਸੀ। ਪ੍ਰੇਮ ਦੇ ਅੰਦਰ ਬਸ ਅੱਖ ਹੀ ਵੇਖੀ ਜਾਂਦੀ ਹੈ, ਪ੍ਰੇਮ ਦੇ ਅੰਦਰ ਮਕਸਦ ਵੇਖਿਆ ਜਾਂਦਾ ਹੈ। ਪ੍ਰੇਮ ਦੇ ਅੰਦਰ ਉਹ ਹੀ ਨਜ਼ਰ ਆਉਂਦਾ ਹੈ ਜਿਹਦੇ ਨਾਲ ਪ੍ਰੇਮ ਹੈ। ਥੰਮ ਕੌਣ ਹੈ, ਤਵੀ ਕੌਣ ਹੈ, ਆਰਾ ਕੌਣ ਹੈ, ਰੰਬੀ ਕੌਣ ਹੈ, ਦੂਜਾ ਤੀਜਾ ਕੌਣ ਹੈ, ਗੱਲਾਂ ਪਾਸੇ ਹੋ ਜਾਂਦੀਆਂ। ਉਹ ਪ੍ਰੇਮ ਦੇ ਅੰਦਰ ਇੰਨਾ ਗੜੋਚ ਹੁੰਦਾ ਹੈ, ਪ੍ਰੇਮ ਦੇ ਅੰਦਰ ਇੰਨਾ ਭਿੱਜਾ ਹੁੰਦਾ ਹੈ। ਭਾਈ ਮਤੀਦਾਸ ਦੇ ਸਿਰ ਦੇ ਉੱਤੇ ਆਰਾ ਰੱਖਿਆ ਗਿਆ, ਉਹ ਸਾਰੇ ਦੇ ਉੱਤੇ ਕੀੜੀਆਂ ਚੱਲਦੀਆਂ ਸਨ। ਸਤੀਦਾਸ ਜੀ ਸ਼ਹੀਦ ਹੋਏ ਅਤੇ ਕੀ ਕੀੜੀਆਂ ਵੇਖ ਕੇ ਸ਼ਹੀਦ ਹੋਏ ਨੇ? ਤਾਰੂ ਸਿੰਘ ਦਾ ਖੋਪੜ ਲੱਥਾ, ਜਾਂ ਹੋਰ ਭਾਈ ਮਣੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਜਾਂ ਹੋਰ ਇਸ ਤਰ੍ਹਾਂ ਦੇ ਹਜ਼ਾਰਾਂ ਮਰਜੀਵੜਿਆਂ ਦਾ ਨਾਂ ਲੈ ਲਈਏ, ਉਹ ਸਾਰੇ ਕੀੜੀਆਂ ਵੇਖ ਕੇ ਜਾਂ ਕਿਸੇ ਪਸ਼ੂ ਪਰਿੰਦੇ ਨੂੰ ਵੇਖ ਕੇ ਸ਼ਹਾਦਤ ਦਾ ਜਾਮ ਨਹੀਂ ਪੀਂਦੇ। ਉਹਨਾਂ ਦੇ ਅੰਦਰ ਪ੍ਰੇਮ ਹੁੰਦਾ ਹੈ ਔਰ ਉਹ ਗਲ ਤਾਂ ਹੀ ਭਰਿਆ ਹੁੰਦਾ ਹੈ, ਗੜੁੱਚ ਹੁੰਦੇ ਨੇ ਪ੍ਰੇਮ ਦੇ ਨਾਲ। ਬਾਬਾ ਬੰਦਾ ਸਿੰਘ ਬਹਾਦਰ ਹੈ, ਉਹਨਾਂ ਦੇ ਸਾਹਮਣੇ ਉਹਨਾਂ ਦੇ ਬੱਚੇ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਇਆ ਗਿਆ, ਉਦੋਂ ਕੀੜੀਆਂ ਵੇਖ ਕੇ ਤਾਂ ਨਹੀਂ ਕਾਲਜੇ ਨੂੰ ਉਹਨਾਂ ਨੇ ਬਰਦਾਸ਼ਤ ਕੀਤਾ? ਨਹੀਂ, ਭਗਤ ਜੀ ਦੀ ਤੋਹੀਨ ਹੈ। ਆਪੇ ਹੀ ਸੁਣਾਉਂਦੇ ਹੋ ਕਿ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਕੋਈ ਸਿੱਖ ਬੰਦੂਕ ਲੈ ਕੇ ਆਇਆ ਅਤੇ ਪਾਤਸ਼ਾਹ ਨੇ ਪਰਖ ਕਰਨੀ ਚਾਹੀ, ਉੱਧਰ ਭਾਈ ਡੱਲਾ ਸੀ ਉਹਨੂੰ ਆਵਾਜ਼ ਦਿੱਤੀ, ਉੱਧਰ ਦੋ ਪਿਓ ਪੁੱਤ ਸਨ ਆਵਾਜ਼ ਸੁਣ ਰਹੇ ਸਨ ਕਿ ਕੋਈ ਆਵੇ ਗੋਲੀ ਦੇ ਅੱਗੇ ਖਲੋਵੇ, ਬੰਦੂਕ ਅੱਗੇ ਖਲੋਵੇ, ਅਤੇ ਦੋ ਪਿਓ ਪੁੱਤ, ਉਹ ਕਹਿੰਦਾ ਮੈਂ ਅੱਗੇ ਖਲੋਣਾ, ਉਹ ਕਹਿੰਦਾ ਕਹਿੰਦਾ ਮੈਂ ਅੱਗੇ ਖਲੋਣਾ। ਔਰ ਇਹ ਉਦੋਂ ਹੀ ਨਹੀਂ, ਇਤਿਹਾਸ ਦਰਾਉਂਦਾ ਹੁਣ ਵੀ ਕਈਆਂ ਥਾਵਾਂ 'ਤੇ ਇਸ ਤਰ੍ਹਾਂ ਹੋਈ ਬੀਤੀ ਨਜ਼ਰ ਆਉਂਦੀ ਹੈ। ਉਹ ਕੀੜੀਆਂ ਵੇਖ ਕੇ ਥੋੜ੍ਹਾ, ਉਹ ਇੱਕ ਜਜ਼ਬਾ ਹੈ, ਇੱਕ ਰੂਹ ਦੀ ਖੁਰਾਕ ਹੈ। ਉਹ ਰੂਹ ਦੇ ਅੰਦਰ ਉਹ ਖੁਰਾਕ ਇੰਨੀ ਭਰ ਚੁੱਕੀ ਹੈ ਵੀ ਰੂਹ ਬਲਵਾਨ ਹੋ ਗਈ, ਜਿਹਦੇ ਨਾਲ ਪ੍ਰੇਮ, ਜਿਹਦੇ ਪਿੱਛੇ ਕੁਰਬਾਨ ਹੋਣਾ ਹੈ, ਜਿਹਦੇ ਕਰਕੇ ਸ਼ਹਾਦਤ ਦੇਣੀ ਹੈ, ਸਾਹਮਣੇ ਉਹ ਹੁੰਦਾ ਹੈ ਮੱਛੀ ਦੀ ਅੱਖ ਦੀ ਤਰ੍ਹਾਂ, ਬਾਕੀ ਨਹੀਂ ਹੁੰਦਾ। ਇਹ ਗੱਲ ਲਿਖਣ ਵਾਲੇ ਨੇ ਅਗਿਆਨਤਾ ਦੇ ਅੰਦਰ ਲਿਖੀ ਜਾਂ ਉਹਨੇ ਕਿਸੇ ਹੋਰ ਕਰਕੇ ਲਿਖੀ ਪਤਾ ਨਹੀਂ, ਪਰ ਜਿਹੜੇ ਸੁਣਾਉਣ ਵਾਲੇ ਪ੍ਰਚਾਰਕ ਨੇ, ਸੁਣਨ ਵਾਲੀ ਸੰਗਤ ਹੈ, ਉਹ ਮੈਨੂੰ ਲੱਗਦਾ ਦੋਵੇਂ ਰਲ ਮਿਲ ਕੇ ਭਗਤ ਪ੍ਰਹਿਲਾਦ ਸਾਹਿਬ ਦੀ ਤੋਹੀਨ ਕਰ ਰਹੇ ਨੇ। ਚਲੋ ਮੈਂ ਇੱਕ ਗੱਲ ਥੋੜ੍ਹੀ ਜਿਹੀ ਹੋਰ ਕਰਦਿਆਂ। ਯਾਰ ਆਮ ਫਿਲਮਾਂ ਦੇ ਅੰਦਰ ਵਿਖਾਇਆ ਜਾਂਦਾ ਹੈ ਕਿ ਪ੍ਰੇਮੀ ਜੋੜੇ ਕੁੜੀ ਮੁੰਡਾ ਇੱਕ ਦੂਜੇ ਤੋਂ ਕੁਰਬਾਨ ਹੁੰਦੇ ਨੇ, ਛਾਲਾਂ ਮਾਰ ਦਿੰਦੇ ਨੇ, ਮਰ ਜਾਂਦੇ ਨੇ। ਤੁਸੀਂ ਰੱਬ ਦੇ ਪਿਆਰਿਆਂ ਨੂੰ ਉਹਨਾਂ ਕੁੜੀਆਂ ਮੁੰਡਿਆਂ ਨਾਲੋਂ ਨੀਵਾਂ ਸਮਝਦੇ? ਜੇ ਉਹ ਇੱਕ ਦੂਜੇ ਦੇ ਪ੍ਰੇਮ ਦੇ ਅੰਦਰ ਆਪਣਾ ਆਪਾ ਲੁਟਾ ਦਿੰਦੇ ਨੇ, ਕੁਰਬਾਨ ਕਰ ਜਾਂਦੇ ਨੇ, ਤਾਂ ਕੀ ਰੱਬ ਦੇ ਪਿਆਰੇ ਦੇ ਅੰਦਰ ਇੰਨਾ ਵੀ ਸਬਰ ਸੰਤੋਖ ਨਹੀਂ ਆਇਆ ਕਿ ਉਹ ਆਪਣਾ ਆਪਾ ਆਪਣੇ ਪਿਆਰੇ ਤੋਂ ਲੁਟਾ ਸਕੇ? ਗੁਰੂ ਨਾਲ ਪ੍ਰੇਮ, ਨਿਰੰਕਾਰ ਦੇ ਨਾਲ ਪ੍ਰੇਮ ਕਰਨ ਵਾਲਾ ਕੀੜੀ ਨਹੀਂ ਮਿਲਦਾ। ਤਾਂ ਮੇਰਾ ਮੰਨਣਾ ਹੈ ਭਗਤ ਪ੍ਰਹਿਲਾਦ ਸਾਹਿਬ ਨੇ ਥੰਮਲੇ ਦੇ ਉੱਤੇ, ਥੰਮ ਦੇ ਉੱਤੇ ਕੋਈ ਕਿਹੜੀ ਕੁੜੀ ਨਹੀਂ ਵੇਖੇ, ਬਸ ਉਸ ਤਰ੍ਹਾਂ ਹੀ ਸ਼ਹਾਦਤ ਦਾ ਜਾਮ ਪੀਤਾ ਹੈ ਔਰ ਤਸ਼ੱਦਦ ਕਰਨ ਵਾਲਿਆਂ ਨੇ ਤਸ਼ੱਦਦ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।